ਸਤਿ ਸ਼੍ਰੀ ਅਕਾਲ ਬਾਬਾ ਜੀ। ਸਤਿ ਸ਼੍ਰੀ ਅਕਾਲ। ਕੀ ਨਾਮ ਬਾਬਾ ਜੀ ਆਪਣਾ? ਬਨਾਰਸੀ ਦਾਸ ਜੀ। ਬਨਾਰਸੀ ਦਾਸ ਜੀ। ਬਾਬਾ ਜੀ ਤੁਸੀਂ ਇੱਥੇ ਕਿੰਨੇ ਸਾਲ ਤੋਂ ਯੂਨੀਵਰਸਿਟੀ? ਸਨ 61 ਤੋਂ ਆਈ। ਸਨ 61 ਤੋਂ ਇੱਥੇ ਲਗਾਤਾਰ ਤੁਸੀਂ ਬਹਿ ਰਹੇ ਹੋ ਤੇ ਮਤਲਬ ਤੁਹਾਨੂੰ ਪਹਿਲਾਂ ਲੱਗਦਾ ਹੋਣਾ ਇੱਥੇ ਸਾਈਕਲਾਂ ਘੱਟ ਹੋ ਗਈਆਂ? ਸਾਈਕਲ ਤਾਂ ਜੀ ਹੁਣ ਤਾਂ ਰਹੀ ਹੋਈ ਨਹੀਂ, ਸਾਈਕਲ ਤਾਂ ਪਹਿਲੇ ਬਹੁਤ ਸੀ ਹੈ ਤੇ ਹੁਣ ਤਾਂ ਫਿਰ ਵੀ ਫਰਕ ਪੈ ਗਿਆ ਥੋੜੇ ਸਾਲਾਂ ਤੋਂ। ਪੂਰੇ ਸਾਈਕਲ ਹੁਣ ਰਿਪੇਅਰ ਹੈ ਨਹੀਂ ਜੀ ਇਹਦੀ ਇੰਨੀ, ਜਿਹੜੀ ਸਾਈਕਲ ਹੁਣ ਚੱਲੀ ਨਾ ਜੀ ਇਹ, ਹਾਂਜੀ ਇਹਨਾਂ ਦੀ ਰਿਪੇਅਰ ਹੈ ਨਹੀਂ। ਨਹੀਂ ਜਿਹੜੇ ਹੁਣ ਇੱਕ ਗਰੁੱਪ ਜਿਹਾ ਬਣਿਆ ਹੈ ਯੂਨੀਵਰਸਿਟੀ ਦੇ ਵਿੱਚ ਪੀਯੂ ਬਾਈ ਸਾਈਕਲ ਵਾਲਾ, ਉਹਨਾਂ ਸਾਈਕਲ ਵਧੇ ਨਹੀਂ ਹੈਗੇ ਤੁਹਾਨੂੰ ਲੱਗਦਾ? ਵਧੇ ਤਾਂ ਹੈ ਜੀ, ਮੈਂ ਆਪਕੋ ਬਤਾ ਰਿਹਾ ਇਹਦੀ ਰਿਪੇਅਰ ਹੈ ਨਹੀਂ ਇੰਨੀ ਸਾਈਕਲ ਦੀ ਜਿਹੜੀ ਹੈ। ਅੱਛਾ ਜੀ। ਹਾਂਜੀ। ਤੇ ਜਦੋਂ 61 ਵਿੱਚ ਤੁਸੀਂ ਇੱਥੇ ਆਏ ਸੀਗੇ ਹਾਂਜੀ ਉਦੋਂ ਇੱਥੇ ਜ਼ਿਆਦਾ ਸਾਈਕਲ ਹੁੰਦੇ ਸੀਗੇ? ਹਾਂਜੀ ਸਾਈਕਲ ਸਾਰੇ ਤਾਂ ਸਾਈਕਲ ਸਿਰਫ ਇੱਕ ਗੱਡੀ ਸੀ ਜਦ ਮੈਂ ਉਰੇ ਆਇਆ ਯੂਨੀਵਰਸਿਟੀ। ਕਿਹੜੀ? ਇੱਕ ਫੀਟ ਕਾਰ ਸੀ ਸਿਰਫ ਯੂਨੀਵਰਸਿਟੀ 'ਚ, ਅੱਛਾ ਜੀ। ਕਾਲੇ ਰੰਗ ਦੀ ਕਾਰ। ਤੇ ਉਦੋਂ ਵਾਈਸ ਚਾਂਸਲਰ ਜਾਂ ਪ੍ਰੋਫੈਸਰ ਉਹ ਵੀ ਸਾਈਕਲਾਂ ਦੇ? ਸਾਈਕਲਾਂ ਤੇ ਸਭ ਪੈਦਲ ਸਾਈਕਲ ਤੇ। ਤੇ ਤੁਹਾਨੂੰ ਕੀ ਲੱਗਦਾ ਇਹ ਵੱਡੀ ਅਥਾਰਟੀ ਸਾਈਕਲਾਂ ਤੇ ਨਹੀਂ ਆਉਂਦੀ, ਇਸੇ ਕਰਕੇ ਬੱਚੇ ਵੀ ਕਾਰਾਂ ਤੇ ਆਉਣ ਲੱਗੇ? ਭਾਈ ਹੁਣ ਕਿਆ ਦੱਸੇ ਤੁਹਾਨੂੰ, ਪਤਾ ਹੈ ਪੈਸਾ ਹੋ ਗਿਆ ਦੁਨੀਆ ਦਾ ਬਹੁਤ ਜ਼ਿਆਦਾ ਜੀ। ਅੱਛਾ। ਹਾਂਜੀ। ਤੇ ਤੁਹਾਨੂੰ ਐ ਲੱਗਦਾ ਵੀ ਆਹ ਕੰਮ ਕਰਕੇ ਵੀ ਮਤਲਬ ਇੰਨਾ ਕੰਮ ਘਟ ਗਿਆ ਵੀ ਤੁਹਾਨੂੰ ਇਹ ਕੰਮ ਛੱਡ ਦੇਣਾ ਚਾਹੀਦਾ, ਕਦੀ ਐਂ ਵੀ ਲੱਗਿਆ? ਐਂਡ ਹੀ ਆਇਆ ਭਾਜੀ ਹੁਣ ਤਾਂ। ਅੱਛਾ। ਕੀ ਕਰੋਗੇ ਜੇ ਨਹੀਂ ਕਰੋਗੇ ਤਾਂ? ਹੁਣ ਤਾਂ ਐਂਡ ਹੀ ਆਈ, ਹੁਣ ਤਾਂ ਕੁਝ ਵੀ ਨਹੀਂ ਕਰਨ ਜੋਗਿਆ ਸੀ ਕੋਈ ਇਹੋ ਜਿਹਾ ਕੰਮ। ਅੱਛਾ। ਨਾ ਜਾਂ ਪੈਸਾ ਆਪਣੇ ਪਾ ਜਿਹੜਾ ਕਾਰੋਬਾਰ ਕਰ ਲਾਂਗਾ ਕੋਈ। ਠੀਕ ਹੈ ਜੀ। ਇਹੋ ਕੋਈ ਚਾਂਸ ਹੈ ਜਦੋਂ ਕਾਰਡ ਦੇ ਵਿੱਚ ਇਹ ਕੰਮ ਕਰਦੇ ਹੁੰਦੇ ਸੀਗੇ ਤਾਂ ਫਿਰ ਤੁਹਾਨੂੰ ਬੜਾ ਕੰਮ ਮਿਲਦਾ? ਮੈਂ ਕਿਹਾ ਜੀ ਮੈਂ 5 ਰੁਪਏ ਕਮਾ ਲੈਂਦਾ, ਬਹੁਤ ਹੁੰਦੇ ਸੀ। ਅੱਛਾ ਜੀ। ਹਾਂਜੀ। ਓਕੇ। 5 ਰੁਪਏ ਬਹੁਤ ਸੀਗੇ ਸਾਨੂੰ ਉਰੇ ਯੂਨੀਵਰਸਿਟੀ ਫੜ ਕੇ ਲਗਾਉਂਦੇ ਸੀ ਉਸ ਟਾਈਮ ਸਰਵਿਸ, 50 ਰੁਪਏ ਦਿੰਦੇ ਸੀ। ਅੱਛਾ ਜੀ। ਅਸੀਂ 4 ਰੁਪਏ ਰੋਜ਼ ਕਮਾ ਲੈਂਦੇ ਤੇ ਇਹ ਪਤਾ ਨਹੀਂ ਸੀ ਇਹ ਹੋਣਾ ਹਾਲ ਹੋਣਾ। ਹੁਣ ਰਿਟਾਇਰ ਹੋਇਆ ਬੰਦਾ ਮੇਰੇ ਕੋਲ। ਫਿਰ ਅੱਜ ਦੀ ਡੇਟ ਦੇ ਵਿੱਚ ਜੇ ਤੁਸੀਂ ਸੋਚੋ ਵੀ ਸਾਈਕਲ ਬੱਚਿਆਂ ਨੂੰ ਫਿਰ ਤੋਂ ਚਲਾਣੀ ਪਾਣੀ ਹੋਵੇ ਤਾਂ ਕਿਵੇਂ ਸਾਈਕਲ ਦਾ ਕਲਚਰ ਦੁਹਰਾਊਗਾ? ਜ਼ਬਰਦਸਤੀ ਜਾਂ ਅਥਾਰਟੀ ਕੁਝ ਕਰੇਗੀ ਜਾਂ ਫੈਸ਼ਨ ਨਾਲ? ਆਪਣੇ ਆਪ ਵੀ ਹੋਣਾ ਚਾਹੀਏ ਤਾਂ ਥੋੜਾ ਬੰਦੇ ਨੂੰ ਸਿਹਤ ਤੇ ਫਰਕ ਪੈਂਦਾ ਹੈ। ਅੱਛਾ। ਇਹ ਤਾਂ ਹਰ ਬੰਦੇ ਨੂੰ ਪਤਾ ਹੈ। ਹੁਣ ਤੁਹਾਨੂੰ ਪਤਾ ਹੈ ਗੱਡੀ ਚਲਾਉਣ ਨਾਲ ਤੁਸੀਂ ਸਾਈਕਲ ਚਲਵਾ ਕੇ ਦੇਖੋ, ਨਹੀਂ ਚਲਾਓਗੇ ਤਾਂ ਚੜ ਜਾਏਗਾ। ਐਕਸਰਸਾਈਜ਼ ਰਹੇ ਨਹੀਂ ਉਹ ਸਮਾਂ ਸਾਹਿਬ ਪਹਿਲੇ ਵਾਲਾ। ਅੱਛਾ। ਉਹ ਫਰਕ ਤੇ ਬੱਚੇ ਨਹੀਂ ਆਉਂਦੇ ਹੁਣ ਸਾਈਕਲ ਤੇ? ਬਹੁਤ ਮੁਸ਼ਕਿਲ ਹੈ ਜੀ, ਘੱਟ ਹੈ ਚਾਂਸਿਸ ਘੱਟ। ਦੇਖੋ ਦੇਖਣਾ ਫਿਰ ਦੂਸਰੇ ਨੂੰ ਕਹਿੰਦਾ ਮੈਂ ਉਸਨੇ ਗੱਡੀ ਲਈ ਮੈਂ ਵੀ ਲੈਣੀ ਹੈ। ਇਹ ਚੱਕਰ ਹੈ ਬਸ ਅੱਜ ਕੱਲ੍ਹ ਕੰਪੀਟੀਸ਼ਨ, ਪੈਸਾ ਚੱਲ ਰਿਹਾ ਜੀ ਬਸ। ਜਿਸ ਪਾਸ ਪੈਸਾ ਉਹ ਕਹਿੰਦਾ ਮੈਨੂੰ ਵੀ ਕਢਵਾ ਕੇ ਤੂੰ ਰੈਡੀ ਸਵੇਰੇ ਹੀ ਕਢਾਓ। ਚੱਕਰ ਇਹ ਰਹੇਗਾ ਜੀ। ਪਰ ਇੱਥੇ ਸਿਕਿਉਰਿਟੀ ਗਾਰਡ ਤਾਂ ਫਿਰ ਵੀ ਸਾਈਕਲ ਚਲਾਉਂਦੇ ਆ ਜੀ? ਹਾਂ ਜੀ, ਸਿਕਿਉਰਿਟੀ ਗਾਰਡ ਤਾਂ ਹੁਣ ਸਿਕਿਉਰਿਟੀ ਗਾਰਡ ਵੀ ਟਾਵਾਂ ਹੀ ਆ ਵਿਚਾਰੇ ਡੇਲੀ ਵੇਜ ਜਿਹੜੇ, ਇਹ ਬਾਕੀ ਜਿਹੜੇ ਪੱਕੇ ਉਹਨਾਂ ਪਰ ਸਭ ਮੋਟਰਸਾਈਕਲ ਹੀ ਹੈ। ਮਤਲਬ ਫਿਰ ਇਹ ਆਰਥਿਕ ਮਤਲਬ ਵਿਕਾਸ ਹੋਣਾ, ਮਤਲਬ ਵਿਕਾਸ ਹੋ ਗਿਆ ਲੋਕਾਂ ਦਾ, ਇਹ ਸਮਝੋਗੇ ਤੁਸੀਂ? ਪਹਿਲਾਂ ਸਾਈਕਲ ਆਈ, ਫਿਰ ਮੋਟਰਸਾਈਕਲ ਆਈ, ਫਿਰ ਕਾਰ ਆਈ, ਇਸ ਤੋਂ ਬਾਅਦ ਫਿਰ ਤਾਂ ਸਾਈਕਲ ਤੇ ਆਣਗੇ ਲੋਕੀ। ਦੇਖੋ ਜੀ ਮੈਂ ਹੈ ਤਾਂ ਸਾਈਕਲ ਵਾਲਾ ਹਿਸਾਬ ਹੀ ਆ ਲੱਗ ਰਿਹਾ ਤੁਹਾਨੂੰ? ਜਦ ਨੂੰ ਤਾਂ ਫਿਰ ਆਪਣਾ ਕੰਮ ਹੀ ਹੋ ਲੈਣਾ। ਤੇ ਤੁਹਾਡੇ ਬੱਚੇ ਕੀ ਕਰ ਰਹੇ ਆ ਅੱਜ ਕੱਲ੍ਹ? भाई जी बच्चे बेटा क्या बताइए आपको, डेली वेज दुकान पर लगे हुए। ਅੱਛਾ ਜੀ। ਤੇ ਯੂਨੀਵਰਸਿਟੀ ਵੱਲੋਂ ਜਿਵੇਂ ਤੁਸੀਂ ਮਤਲਬ ਪੜ੍ਹਾਈ ਵਗੈਰਾ ਪਿੱਛੋਂ ਕੋਈ ਹੈਲਪ ਨਹੀਂ ਹੋਇਆ? ਪੜ੍ਹੇ ਲਿਖੇ ਵੈਸੇ? मैं ਨਹੀਂ ਉਹ बच्चे हाँ 10 पढ़े हुए जी। 10 ਪੜ੍ਹੇ? ਤੁਸੀਂ ਅੱਗੇ ਕਿਉਂ ਨਹੀਂ ਪੜ੍ਹਾਉਂਦੇ? ਪੜ੍ਹਾਓ। बेटा क्या पढ़ाइए, हम तुम पता नहीं शुरू तो कंडीशन है जिसी क्या करता बंदा, क्या पढ़ाएगा, पेट पर आना था या पढ़ावा बहुत औखा है। कबीरदारी थी। ਅੱਛਾ ਜੀ। ਕਬੀਰਦਾਰੀ। भैन भी 4 ਸੀਗੀਆਂ। ਕਿੰਨੀ ਉਮਰ ਆ ਹੁਣ ਮੁੰਡੇ ਦੀ? जो पिता जी मेरे गुजर गए थे 5 साल का दोस्त है। मुंडे की एक दी हैगी जी 82 का जन्म है, एक का 70 का। ਅੱਛਾ, ਵੱਡੇ ਆ ਮਤਲਬ? बाल बच्चे दार हैं। ਅੱਛਾ ਜੀ। ਤੇ ਰਹਿੰਦੇ ਕਿੱਥੇ? ਉੱਥੇ ਰਹਿੰਦੇ DMC ਕਲੋਨੀ ਜੀ, ਮੈਂ ਡੱਡੂ ਮਾਰੀ। ਟੱਟੂ ਮਾਜਰਾ। ਹਾਂਜੀ। ਤੇ ਤੁਸੀਂ ਅੱਗੇ ਪੋਤਿਆਂ ਨੂੰ ਤਾਂ ਪੜਾਓਗੇ? ਹਾਂ ਪੋਤੇ ਪੜ੍ਹੇ ਰਹੇ ਜੀ ਹੁਣ। ਉਹਨਾਂ ਨੂੰ ਅੱਗੇ ਤੱਕ 10ਵੀਂ ਤੱਕ ਅੱਗੇ ਪੜਾਓਗੇ? ਤੇ ਹਾਂ ਪੜਾਓ, ਕੋਸ਼ਿਸ਼ ਤਾਂ ਕਰਾਂਗੇ ਜਦ ਤੱਕ ਜਿੰਦਾ ਜੀ। ਠੀਕ ਹੈ ਜੀ। ਤੁਸੀਂ ਕੋਈ ਮਤਲਬ ਖੁਆਇਸ਼, ਕੋਈ ਇਹੋ ਜਿਹੀ ਚੀਜ਼ ਜਿਹੜੀ ਤੁਸੀਂ ਕਹਿਣਾ ਚਾਹੋ ਸਟੂਡੈਂਟਸ ਨੂੰ ਯੂਨੀਵਰਸਿਟੀ ਦੇ? बेटा कहना तो मैं ही चाहता, आपको पता ही है मेरे तो हेल्प करे कोई बंदा वैसे ही है जी। ਕਿਸੇ ਵੀ ਟਾਈਪ ਦੀ ਹੈਲਪ। ਤੇ ਸਾਡੇ ਵੀਰ ਬਹੁਤ ਦੂਰ ਦੂਰ ਬਾਹਰ ਵੀ ਬੈਠੇ, ਕਈ ਤੁਹਾਨੂੰ ਜਾਣਦੇ ਹੋਣਗੇ ਪੁਰਾਣੇ ਸਾਲਾਂ ਦੇ। देखो जी उन्हें बहुत दुनिया पढ़ के, जब मनमोहन सिंह उरे पढ़ के गया वा कंग सुनिया होना पंजाब में कंग। हाँ जी हाँ जी। कंग सुनिया एक नंबर होस्टल टाइम मैं पढ़ता ਹੁੰਦਾ था। ਅੱਛਾ। ਤੁਹਾਨੂੰ ਕੋਈ ਇਹੋ ਜਿਹਾ ਹੈਗਾ ਪੁਰਾਣਾ ਬੰਦਾ ਜਿਹੜਾ ਬਹੁਤ ਵੱਡਾ ਬੰਦਾ ਬਣ ਗਿਆ ਹੋਵੇ, ਤੁਹਾਨੂੰ ਜਾਣਦਾ ਹੋਵੇ? मैं आपको सही बात बताऊँ, वैसे बुरा नहीं मानना आपने।
ਇਨਸਾਨ ਚਾਹੇ ਜਾਣਦਾ ਵੀ ਹੋਏ ਨਾ, ਬੜਾ ਜਿਹਾ ਬਣ ਜਾਂਦਾ ਨਾ, ਉਹ ਬੰਦਾ ਇਨਸਾਨ ਭੁੱਲ ਜਾਂਦਾ ਹੈ। ਅੱਛਾ ਜਾ ਕੇ ਜਾ ਉਸਨੂੰ ਕਹਦਾ ਵੀ ਪਛਾਣਿਆ, ਪਛਾਣ ਲੈਂਦਾ ਕੌਣ ਹੈ ਬਈ। ਉਹ ਚੀਜ਼ ਨਹੀਂ, ਕੋਈ ਉਹ ਸਮਾਂ 'ਚ ਇੱਕ ਹੋਏਗਾ ਜਿਹੜਾ ਇਸ ਚੀਜ਼ ਨੂੰ ਸਮਝੇਗਾ ਯਾਰ ਵਾਕਈ ਬੰਦਾ ਉਹੀ ਹੈ। ਅੱਛਾ ਉਹ ਗੱਲਾਂ ਰਹੀ ਨਹੀਂ ਜੀ ਪਹਿਲੇ ਵਾਲੀ, ਸਹੀ ਬਾਤ ਹੈ। ਅੱਛਾ ਜੀ। ਹੈ ਆਪ ਸੋਚੋ ਪਹਿਲੇ ਬਚਾਓ ਹੈਗੀ ਹੈ।